ਜਿਹੜਾ ਸਿਮਰ ਪਰਮਾਤਮਾ ਨੂੰ ਜਿਹੜਾ ਸੁਤਰੇ ਕਰਮ ਜਗਾਉਣ ਵਾਲਾ ਬਾਦਸ਼ਾਹੀਆਂ ਸਰਦਾਰੀਆਂ ਬਖਸ਼ ਦੇਵੇ ਗੁਰੂ ਵਿਛੜਿਆਂ ਤਾਈਂ ਮਿਲਾਉਣ ਵਾਲਾ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਪਿੱਤਰ ਗੋਦਾ ਨਿਗ ਮਾਰੀ ਸਮੁੱਚੀ ਸਿੱਖ ਸੰਗਤ ਗੁਰੂ ਰੂਪ ਖਾਲਸਾ ਜੀਓ ਆਪ ਵੱਡੇ ਭਾਗਾਂ ਵਾਲਿਓ ਆਓ ਸਭ ਤੋਂ ਪਹਿਲਾਂ ਗੁਰਫਤਿਹ ਸਾਂਝੀ ਕਰੀਏ ਗਿਣਤੀ ਦੇ ਮਿੰਟ ਹੈ ਇੱਧਰ ਅੱਜ ਸਾਡਾ ਦੀਵਾਨ ਵੀ ਆਖਰੀ ਹੈ ਵੈਸੇ ਆਖਰੀ ਸਮਾਂ ਕਿਰਤ ਪਰਮਾਤਮਾ ਲੈ ਕੇ ਨਾ ਆਵੇ ਸੋ ਸਾਡੇ ਸਤਿਕਾਰਯੋਗ ਹੈ ਪਹਿਲਾਂ ਸੁੰਮਾ ਸਿੰਘ ਜੋ ਕੀਰਤਨ ਕਰਕੇ ਗਏ ਆ ਉਹਨਾਂ ਦਾ ਵੀ ਆਖਰੀ ਦੀਵਾਨ ਸੀ ਅੱਜ ਅਤੇ ਸਾਡਾ ਵੀ ਇੱਕ ਸਾਡੇ ਆਖਰੀ ਦੀਵਾਨ ਆ ਸੋ ਸਮੁੱਚੀਆਂ ਸਿੱਖ ਸੰਗਤਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਕਿ ਬੜੇ ਪ੍ਰੇਮ ਬਖਸ਼ੇ ਆਓ ਸਭ ਤੋਂ ਪਹਿਲਾਂ ਗੁਰਫਤਿਹ ਸਾਂਝ ਕਰੀਏ ਸਮੁੱਚੀਆਂ ਸਿੱਖ ਸੰਗਤਾਂ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਤਿਕਾਰਯੋਗ ਆ ਸਮੁੱਚੀ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ ਸਮੁੱਚੀਆਂ ਸੰਗਤਾਂ ਦੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਨੂੰ 6 ਮਹੀਨਿਆਂ ਦੇ ਵਿੱਚ ਬੜਾ ਪਿਆਰ ਦਿੱਤਾ ਢੇਰ ਸਾਰਾ ਪਿਆਰ ਬੇਅੰਤ ਮਾਇਆ ਬਖਸ਼ੀ ਹੈ ਮੈਂ ਇੱਕ ਗੱਲ ਹੋਰ ਵੀ ਕਹਿ ਦੇਵਾਂ ਤਕਰੀਬਨ 6 ਮਹੀਨੇ ਤੋਂ ਲੈ ਕੇ ਤੁਸੀਂ ਬੜੀ ਮਾਇਆ ਦੇ ਰਹੇ ਹਾਂ ਪਰ ਜਿਹੜਾ ਕੋਈ ਰਹਿ ਗਿਆ ਉਹ ਬਈ ਅੱਜ ਆਪਣੀ ਘਾਟ ਪੂਰੀ ਕਰ ਦਿਓ ਕਿ ਉਹ ਰਹਿ ਗਿਆ ਅਤੇ ਉਹ ਅੱਜ ਆਪਣਾ ਪਹਿਲਾਂ ਸੁੰਮਾ ਸਾਹਿਬ ਨੇ ਵੀ ਤੁਹਾਨੂੰ ਬੇਨਤੀ ਕੀਤੀ ਸੀਗੀ ਸੋ ਸਾਡੇ ਜਦੋਂ ਭਾਈ ਬੇਨਤੀ ਆ ਵੀ ਜਿਹੜੇ 6 ਮਹੀਨਿਆਂ ਤੋਂ ਲੈ ਕੇ ਤਕਰੀਬਨ ਕਈ ਜਾਣੇ ਤਾਂ ਹਰ ਰੋਜ਼ ਸਾਨੂੰ ਮਾਣ ਕੀਤਾ ਹੈ ਅਤੇ ਕਈ ਸਾਡੇ ਬਾਅਦ ਆਉਂਦੇ ਉਹਨਾਂ ਨੇ ਵੀ ਮਾਣ ਕੀਤਾ ਹੈ ਸੋ ਗੁਰਮੁਖੋ ਤੁਹਾਡਾ ਬੜਾ ਪਿਆਰ ਮਿਲਾ ਜੋ ਮਾਇਆ ਦੇ ਨਾਲ ਇਨਸਾਨ ਨਹੀਂ ਹੁੰਦਾ ਸੋ ਪਿਆਰ ਦੇ ਨਾਲ ਸਮੁੱਚੀਆਂ ਸੰਗਤਾਂ ਨੇ ਸਮੁੱਚੀ ਕਮੇਟੀ ਨੇ ਬਹੁਤ ਸਾਰਾ ਪਿਆਰ ਬਖਸ਼ਿਆ ਬਹੁਤ ਸਾਰੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ ਇਨਸਾਨ ਦੇ ਕੋਲੋਂ ਸਾਡੇ ਜਾਤੀ ਕੋਲੋਂ ਗਲਤੀਆਂ ਵੀ ਬਹੁਤ ਹੋ ਗਈਆਂ ਹੋਣਗੀਆਂ ਅਤੇ ਸਮੁੱਚੀਆਂ ਸਿੱਖ ਸੰਗਤਾਂ ਗੁਰੂ ਸਾਹਿਬ ਬਖਸ਼ਣਹਾਰ ਆ ਬਖਸ਼ਣਾ ਜੀ ਆਓ ਗੁਰਮੁਖੋ ਮੈਂ ਇੱਕ ਹਫ਼ਤਾ ਸਭ ਤੋਂ ਪਹਿਲਾਂ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਧੰਨਵਾਦ ਦੀ ਕਵਿਤਾ ਸਾਡੇ ਸਤਿਕਾਰ ਜੋ ਪਹਿਲਾਂ ਕਮੇਟੀ ਸੀ ਸਤਿਕਾਰ ਜੋ ਮੇਹਰ ਸਿੰਘ ਜੀ ਪ੍ਰਧਾਨ ਸੀ ਸੋ ਉਹਨਾਂ ਨੇ ਪਿਆਰ ਬਖਸ਼ਿਆ ਅਤੇ ਹੁਣ ਸਾਡੇ ਸਤਿਕਾਰ ਜੋ ਸੰਘਾ ਸਾਹਿਬ ਪ੍ਰਧਾਨ ਨੇ ਸਮੁੱਚੀ ਹੀ ਕਮੇਟੀ ਬਹੁਤ ਵਧੀਆ ਜੋ ਬਣੀ ਹੈ ਉਹ ਵੀ ਸਾਨੂੰ ਬੜਾ ਪਿਆਰ ਬਖਸ਼ ਰਹੇ ਹੈ ਆਓ ਗੁਰਮੁਖੋ ਮੈਂ ਇੱਕ ਧੰਨਵਾਦ ਦੀ ਕਵਿਤਾ ਸਮੁੱਚੀਆਂ ਸੰਗਤਾਂ ਦੇ ਅੱਗੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਸਮੁੱਚਾ ਜੋ ਸਿੱਖ ਸੰਗਤਾਂ ਗੁਰੂ ਕਾ ਖਾਲਸਾ ਜੋ ਸਾਡੇ ਨਿਸ਼ਾਨ ਸਾਹਿਬ ਅੱਜ ਝੁਲਾਇਆ ਜਾਣਾ ਹੈ ਅਤੇ ਸਤਿਗੁਰੂ ਕਿਰਪਾ ਕਰੇ ਸਦਾ ਹੀ ਸਾਡੇ ਨਿਸ਼ਾਨ ਇਸ ਤਰ੍ਹਾਂ ਝੂਲਦੇ ਰਹਿਣ ਆਓ ਧੰਨਵਾਦੀ ਦੀ ਕਵਿਤਾ ਜਿੱਥੇ ਉਸ ਤਰ੍ਹਾਂ ਬੇਨਤੀ ਕੀਤੀ ਜਾਵੇ।